लो जी अज तरीक है 4/2/2022। अज दी टेप हो सकता मैं 5 मिनट दी होवे, पर यह जो मैं बोलदा ना मेरी कोशिश हुंदी है कि मैं सारा वर्ल्ड दे काफ़ी वर्ल्ड का हिस्सा देखिया। जो मैं उत्थे जाना तो उत्थों के जेडे सुख वेखना तो मेरी मेरी दिली तमन्ना हुंदी है जो मैं वापस आना कि काश यह सुख साढ़े भी इत्थे सारे भारत वासियों मिलन। पर अफसोस असी भोले लोग मेहनती लोग एकदम दूसरे दिया गल्लां च आन वाले असी ओ कबूतर हैगे आ। एक बड़ी इंटरस्टिंग गल है, मेरी गल का गुस्सा ना मनना कि असी इन्ने क भोले पाले लोग आ कि असी अपने ही पैसे जेड़े ही अपने ही पैसे दिते होंगे आ, जे समझ लो ही अपने ही जे पैसे इन्ना कमा के देने पे उहदे चों जे कोई सानू आन के 10% सानू वापस कर दिंदा ते 90% अपनी जायदाद वल पा लैंदा ते असी उहनू अपना विकास समझ लैंदे आ। ते जे कोई साडे ही दिते होए गोलकां जिहड़े असीं गुरुद्वारे मंदरां ते मस्जिदां च चढ़ाने आ ते मुड़ के सानू ही विपदा जे किसे वक्त वापस करदा नाल फोटोआं खिचांदा असीं उहनू ही अपनी किस्मत समझ लैंदे आ। ते असीं उह बंदे आ कि असीं उह प्रधानमंत्री भी असीं उह चुणिआ कि जिन्हें जिहड़ा कि विदेशां च तां जांदा है विदेशां च गया और वो एक मैसेज है हुई हिंदुस्तानियों नूं देंदा कि इत्थे एक असी वक्रा बड़ा वधिया राष्ट्र बनावांगे बड़ा वधिया एक हिंदुस्तान बनावांगे। पर कदी वो बाहर जाके उन्हें ये नहीं वेख्या ते जे उन्हें कोई गल्लां भी कीतियां ते उन्हें खीर च जे लोगों ने उहदी मंग कीती भी आ तुसीं क्या सी ते उन्हें उन्हें जुमला करार दे दिता। पर उन्हें उत्थे जाके देखो भोले पाले लोगो उन्हें उत्थे जाके कोई हस्पताल नहीं तुहानू दिखाए गए इत्थे इन्ने वधिया हस्पताल है, कोई स्कूल नहीं दिखाए गए इत्थे इन्ने वधिया स्कूल है, वह गया हथियारां दियां फैक्ट्रियां दे विच। साडा जिहड़ा हिंदुस्तान है ना इत्थे कोना कोना पैसे उगदे है और पैसों नू लुटदिया होया कई हजारां साल बीत गए बाहरों विदेशों आन के साडे कोल पैसा लुट के लै गए वह शाहूकार हो गए ते अज साडे अपने ही सानू लुट के ओ ही विदेशों के विच पैसा रख रहे ने ते साडे पैसे जेडे बैंकां च पए ने असी उहनू अपने आप नू भोले भाले लोगो ही सेफ ही नहीं समझदे। गल कर रहा सा मैं अज प्रधानमंत्री दी, ओ भी उहने स्कूल ते कोई कॉलेज या कोई तुहानू हस्पताल नहीं, उहने हथियारां दीआं फैक्ट्रियां दिखाईआं क्योंकि साडी जमीनां पैसा उगलदीआं उस पैसे तो असी जीविका चलदीआं ते उस पैसे तो बाहर दे विदेश लुटदे ओह हथियार बनांदे आ सानू वेच के साडे तो पैसा खोहन वास्ते। कुछ तो वैसे ही सानू लुटदे आ ते कुछ सानू हथियार दे साडे प्रधानमंत्री आ। हुण जिहड़ा रक्षा बजट परसों पेश होया मेरी टेप बनाउण दा मकसद इहो ही है कि भाई साहब यह जिहड़ा अपना ये सिर्फ हजे 2 दिन बीते आ इत्थे लड़ाई हुण हो गई है 10% लोगों की 90% लोगों की। 10% वो बहुत शौकर 90% वो लोग कि जिहड़े जिन्हां नूं कल सीतारमन ने बजट च भी कहता कि मिडल क्लास गरीब 90% ने, पर वो कहिंदी है नहीं कि किसान भी मिडल क्लास है जिन्हों मैं नवे मकान बना के गरीब नूं देने वह भी मिडल क्लास है। पर असी हुण मिडल क्लासा च आ गए हाँ तो असी मैं अपने वास्ते टेप बना रहा मैं भी एक मिडल क्लास हाँ तो मैं भी चाहना कि अं सारे मिडल क्लास कट्ठे हो के जे असी इन्ना पैसा सवेर तो शाम तक सरकार नूं देने हाँ तो साडे उत्ते लगे तो भाई साहब देखो मेहनती असी मेहनत कर करके पैसा कमा के दे रहे हाँ। फिर मैं कही कबूतर असी वह हाँ कि कोई भी दुख आंदा वेख के असी कोई भी साडे उत्ते आन के साडे ते सानू उहदा नुकसान करन दी कोशिश करदा या कुछ भी सानू असी कबूतर वांगू अखां बंद कर लैने आ कि पर ए नहीं पता हुंदा कि उहने बिल्ली ने सानू खा जाणा। मैं इक तुहानू कहा सी आजादी दी लड़ाई जिहड़ी आ रही है भी देखो 1922 च भी लड़ाई हुण 2022 च भी लड़ाई उस तो पहले 1857 जां उस तो भी पहले कई लड़ाइयां होईयां जिहड़ियां असी अपनिआं दे कारण असी हरियां जिहड़े उह लोगां दे कारण हरियां जिहड़े 10% अज ने उदों वी सी ਉਹ ਹੀ 10% ਨੇ 90% ਨੂੰ ਇਹੋ ਹੀ ਸਮਝਾਇਆ ਕਿ ਅਸੀਂ ਹੀ ਇਹ ਦੇਖੋ ਪੁੱਲ ਵੀ ਬਣਾਉਂਦੇ ਜੇ ਸਾਡੇ ਉੱਤੇ ਗਿਰ ਜਾਂਦਾ ਤਾਂ ਅਸੀਂ ਕਹਿੰਦੇ ਹਾਂ ਕਿ ਸ਼ਾਇਦ ਸਾਡੀ ਇਹੋ ਹੀ ਕਿਸਮਤ ਸੀ। ਜੇ ਅਸੀਂ ਐਕਸੀਡੈਂਟਾਂ 'ਚ ਵੀ ਹੋ ਜਾਂਦੇ ਹਾਂ ਤਾਂ ਅਸੀਂ ਇਹੋ ਹੀ ਕਹਿੰਦੇ ਹਾਂ ਕਿ ਇਹ ਸ਼ਾਇਦ ਸਾਡੀ ਕਿਸਮਤ ਸੀ।
ਅਸੀਂ ਉਹ ਹੀ ਕਿਸਮਤ ਆਪਣੀਆਂ ਨੂੰ ਸਿਰਫ ਰੋਂਦੇ ਰਹਿੰਦੇ ਹਾਂ। ਕਦੇ ਇਹ ਨਹੀਂ ਸੋਚਿਆ ਕਿ ਖੁਦ ਬੰਦਾ ਆਪਣੀ ਕਿਸਮਤ ਵੀ ਬਣਾਉਂਦਾ ਹੈ ਜਦੋਂ ਜੰਮਦਾ, ਅਤੇ ਉਹ ਕਿਸੇ ਧਰਮ ਦੇ ਅੰਦਰ ਨਹੀਂ ਹੁੰਦਾ। ਧਰਮਾਂ 'ਚ ਤਦ ਹੀ ਵੰਡਿਆ ਜਾਂਦਾ, ਤਦ ਹੀ ਇੱਕ ਦੂਸਰੇ ਦੇ ਉੱਤੇ ਕਬਜ਼ੇ ਕਰਨ ਵਾਸਤੇ, ਇੱਕ ਦੂਜੇ ਤੋਂ ਆਪਣੇ ਆਪ ਨੂੰ ਵੱਧ ਦਿਖਾਉਣ ਵਾਸਤੇ ਇਹ ਧਰਮ ਵੀ ਬਣਾਏ ਗਏ ਔਰ ਬਣਾਏ ਜਾ ਰਹੇ ਨੇ। ਤੋ ਕਿਰਪਿਆ ਕਰਕੇ ਭਾਈ ਸਾਹਿਬ, ਇਹ ਅੱਜ ਦਿਨ ਤੱਕ ਮੈਂ ਜਿਸ ਤਰ੍ਹਾਂ ਬਾਹਰਲੇ ਦੇਸ਼ਾਂ 'ਚ ਇੱਥੇ ਆਣ ਕੇ ਦੇਖਦਾ, ਇੱਥੇ ਕੋਈ ਇਹੋ ਜਿਹਾ ਅੱਜ ਦਿਨ ਤੱਕ ਸਿਸਟਮ ਬਣਾਉਣ ਹੀ ਨਹੀਂ ਦਿੱਤਾ ਗਿਆ ਕਿ ਤੁਹਾਡਾ ਪੈਸਾ ਜੋ ਤੁਸੀਂ ਮਿਹਨਤ ਨਾਲ ਆਪਣੇ ਬੁਢਾਪੇ ਵਾਸਤੇ ਹੀ ਤੁਸੀਂ ਸਾਂਭ ਕੇ ਰੱਖੀ ਜਾਂਦੇ ਪਏ ਹੋ, ਔਰ ਉੱਥੇ ਬੁਢਾਪੇ ਦੀ ਬਾਹਰਲੇ ਦੇਸ਼ਾਂ 'ਚ ਕਿਸੇ ਨੂੰ ਕੋਈ ਚਿੰਤਾ ਨਹੀਂ ਹੁੰਦੀ ਕਿ ਉਹਨੂੰ ਪਤਾ ਕਿ ਮੇਰਾ ਮੇਰੇ ਮਗਰ ਮੇਰੀ ਸਰਕਾਰ ਬੈਠੀ ਹੈ, ਜੇ ਮੈਨੂੰ ਇੰਨਾ ਅੱਜ ਦਿਨ ਤੱਕ 60 ਸਾਲ ਤੱਕ ਕਮਾ ਕੇ ਦਿੱਤਾ ਤਾਂ ਉਹ ਮੇਰਾ ਜਦੋਂ ਮੈਨੂੰ ਵਕਤ ਪਏਗਾ ਤਾਂ ਮੇਰਾ ਉਹ ਮੇਰੇ ਵੱਲ ਉਹ ਵੇਖੇਗੀ, ਮੇਰਾ ਸਾਥ ਦੇਵੇਗੀ। ਇੱਥੇ ਜੇ ਆਪਾਂ ਬੁਢਾਪੇ ਦੇ ਪੈਸੇ ਕਮਾ ਕੇ ਜੇ ਕਿਸੇ ਨੂੰ ਉਧਾਰ ਵੀ ਦੇ ਦਿੰਦੇ ਹਾਂ ਤਾਂ ਉਹ ਵੀ ਜੇ ਸਾਨੂੰ ਵਾਪਸ ਨਹੀਂ ਕਰਦਾ ਤਾਂ ਕੋਈ ਉਹਦੀ ਸੁਣਵਾਈ ਨਹੀਂ। ਜੇ ਕਿਸੇ ਨੂੰ ਕਿਰਾਏ 'ਤੇ ਜਗ੍ਹਾ ਦੇ ਦਿੰਦੇ ਹਾਂ ਅਤੇ ਜੇ ਉਹ ਵੀ ਕਿਰਾਇਆ ਨਹੀਂ ਦਿੰਦਾ ਤਾਂ ਕੋਈ ਸੁਣਵਾਈ ਨਹੀਂ। ਕੰਮ ਤਾਂ ਇਹ ਠੀਕ ਹੋਣ ਵਾਲੇ ਹੈਗੇ ਸੀ, ਪਰ ਅਸੀਂ ਤੁਰ ਪਏ ਕਿ ਸਾਨੂੰ ਪਾਕਿਸਤਾਨ ਜਿਹੜਾ ਸਾਡੇ 'ਚੋਂ ਹੀ ਨਿਕਲਿਆ ਬਈ ਉਹ ਸਾਨੂੰ ਉਹ ਨੁਕਸਾਨ ਪਹੁੰਚਾਏਗਾ, ਅਤੇ ਇੱਕ ਇਹੋ ਜਿਹੀਆਂ ਗੱਲਾਂ ਨਾਲ ਆਪਾਂ ਤੁਰਦੇ ਅਤੇ ਵਿਸ਼ਵਾਸ ਵੀ ਕਰੀ ਜਾਂਦੇ ਕਿਉਂਕਿ ਅਸੀਂ ਭੋਲੇ ਭਾਲੇ ਲੋਕ ਹਾਂ, ਸ਼ੁਰੂ ਤੋਂ ਭੋਲੇ ਭਾਲੇ ਹੀ ਹਾਂ, ਲੁੱਟ ਲੁੱਟ ਕੇ ਲੋਕ ਲੈ ਗਏ। ਔਰ ਇਹ ਨਹੀਂ ਕਦੀ ਵੇਖਿਆ ਕਿ ਜੇ ਪ੍ਰਧਾਨ ਮੰਤਰੀ ਬਾਹਰ ਜਿਹੜੇ ਹਥਿਆਰ ਲੈ ਕੇ ਆ ਰਹੇ, ਆਪਣਾ ਜਹਾਜ਼ ਵੀ ਲੈ ਕੇ ਆ ਰਹੇ ਆ, ਅਤੇ ਫਿਰ ਇੰਡੀਆ 'ਚ 2 ਸਾਲ ਸਬਰ ਕਰ ਲੈਂਦੇ, ਕਿਹੜੀ ਇੰਨੀ ਗੱਲ ਹੈਗੀ ਸੀ। ਐਡੀਆਂ ਕਾਰਾਂ ਚੱਲ ਚੱਲੀ ਕਰੋੜ ਦੀਆਂ ਜੇ ਆਪਾਂ ਆਪਣੇ ਵਾਸਤੇ ਲਿਆਈਆਂ ਤਾਂ 1-2 ਸਾਲ ਸਬਰ ਕਰ ਲੈਂਦੇ, ਕਿਹੜੀ ਇੰਨੀ ਗੱਲ ਹੈਗੀ ਸੀ। ਇੰਡੀਆ 'ਚ ਹੀ ਬਣਾਉਂਦੇ ਜੇ ਆਪਾਂ ਕਹਿੰਦੇ ਕਿ ਸਾਰਾ ਕੁਝ ਆਪਾਂ ਇੰਡੀਆ ਦਾ ਹੀ ਇਸਤੇਮਾਲ ਕਰਨਾ। ਵਾਈਟ ਦਾੜੀ ਵੀ ਜਿਹੜੀ ਹੁੰਦੀ ਆ ਉਹ ਵੀ ਜਿਹੜਾ ਉਹਦਾ ਜਿਹੜਾ ਅੱਜ ਉਹਦਾ ਜਿਹੜਾ ਬੰਦਾ ਜਿਸ ਨਾਲ ਬਹੁਤ ਪਿਓਰ ਵਾਈਟ ਦਾੜੀ ਹੁੰਦੀ, ਬੜੇ ਪੈਸੇ ਲੱਗਦੇ ਆ ਬਾ ਉਹਨੂੰ ਵਾਈਟ ਰੱਖਣ ਵਾਸਤੇ, ਅਤੇ ਉਹ ਵੀ ਆਪਾਂ ਇੰਡੀਆ ਦਾ ਹੀ ਵਰਤ ਲੈਂਦੇ। ਅਤੇ ਜੇ ਆਪਾਂ ਉਹਨੂੰ ਰੋਜ਼ ਆਪਾਂ ਜੇ ਆਪਣੇ ਆਪ ਨੂੰ ਸੁੰਦਰ ਰੱਖਣ ਵਾਸਤੇ ਤਾਂ ਹੋ ਸਕਦਾ ਵੀ ਉਹ ਵੀ ਵਿਦੇਸ਼ੀ ਕੋਈ ਹੋਣ ਜਿਹੜੇ ਉਹਨੂੰ ਠੀਕ ਕਰਦੇ, ਰੋਜ਼ ਸੈੱਟ ਕਰਦੇ। ਮੇਰੀ ਗੱਲ ਦਾ ਗੁੱਸਾ ਨਾ ਕਰਨਾ, ਜੇ ਗੁੱਸਾ ਕਰਨਾ ਤਾਂ ਕੋਈ ਗੱਲ ਨਹੀਂ ਕਰੋ, ਕਿਉਂਕਿ ਮੈਂ ਹੋ ਸਕਦਾ ਸੀ ਕਿ ਜੇ ਇਹ ਕੋਵਿਡ ਨਾ ਆਉਂਦਾ ਤਾਂ ਮੈਂ ਇਸ ਦੇਸ਼ 'ਚ ਰਹਿਣਾ ਹੀ ਨਹੀਂ ਸੀ, ਮੈਂ ਇੱਥੋਂ ਚਲੇ ਜਾਣਾ ਸੀ, ਕਿਉਂਕਿ ਇੱਥੇ ਸੁਧਾਰ ਹੋ ਹੀ ਨਹੀਂ ਸਕਦਾ। ਜੇ ਹੁਣ 20 ਤਰੀਕ ਨੂੰ ਨਹੀਂ ਸੁਧਾਰ ਹੋਇਆ ਤਾਂ ਕਦੀ ਵੀ ਨਹੀਂ ਹੁਣ ਹੋ ਸਕਦਾ। ਜੇ ਕੇਜਰੀਵਾਲ ਨੂੰ ਆਪਾਂ ਵੇਖੀਏ, ਹੋ ਸਕਦਾ ਉਹ ਇੱਕ ਬੰਦਾ ਇਹੋ ਜਿਹਾ ਆ ਗਿਆ ਕਿ ਜਿਹਨੇ ਕਿ ਜਿਹੜਾ ਕਹਿੰਦਾ ਕਿ ਵੀ ਮੈਂ ਸੁਧਾਰ ਕਰਾਂਗਾ, ਅਤੇ ਅੱਗੇ ਆਪਾਂ 75 ਸਾਲ ਵੇਖ ਹੀ ਰਹੇ ਹਾਂ ਅਤੇ ਨਾ ਹੀ ਉਹਨੇ ਅੱਜ ਦਿਨ ਤੱਕ ਕੁਛ ਬਣਾਇਆ। ਅਤੇ ਜੇ ਹੁਣ 2-4-5 ਸਾਲਾਂ 'ਚ ਉਹਨਾਂ ਦੇ ਬੰਦੇ ਵੀ ਕੋਈ ਬਣਾ ਲੈਣਗੇ ਤਾਂ ਤੁਸੀਂ ਕੀ ਉਹਦਾ ਲਿਹਾਜ਼ ਕਰੋਗੇ? ਪਹਿਲੇ ਜਿਨ੍ਹਾਂ ਨੇ ਬਣਾ ਲਏ ਤੁਹਾਡੀਆਂ ਦੌਲਤਾਂ ਤਾਂ ਉਹਨਾਂ ਵੱਲ ਤੁਸੀਂ ਤੁਹਾਡਾ ਉੱਥੇ ਹੱਥ ਹੀ ਨਹੀਂ ਪਹੁੰਚ ਸਕਦਾ, ਕਿਉਂਕਿ ਉਹ ਬੜੇ ਤਾਕਤਵਰ ਲੋਕ ਬਣ ਚੁੱਕੇ ਨੇ। ਦੇਖੋ ਮੇਰੀਆਂ ਗੱਲਾਂ ਦਾ ਗੁੱਸਾ ਨਾ ਕਰਨਾ, ਤੁਹਾਡੇ ਹੀ ਪੈਸੇ, ਜੇ ਤੁਹਾਡੇ ਪੈਸਿਆਂ ਦੀਆਂ ਹੀ ਸੜਕਾਂ ਬਣੀਆਂ, ਤੁਹਾਡੇ ਪੈਸਿਆਂ ਦੀਆਂ ਜੇ ਚੀਜ਼ਾਂ ਬਣੀਆਂ, ਅੱਜ ਉਹ ਕਹਿੰਦੇ ਵੀ ਅਸੀਂ ਬਣਾਈਆਂ, ਅਤੇ ਜੇ ਉਹ ਬਣਾਈਆਂ ਅਤੇ ਉਹ ਜੇ ਬਣਾਈਆਂ ਤਾਂ ਤੁਸੀਂ ਵੀ ਤਾਂ ਬਹੁਤ ਉਹਦੇ ਵਿੱਚੋਂ ਕਮਾਇਆ, ਇਹ ਵੀ ਇੱਕ ਪਰੂਫ ਹੀ ਹੈ, ਅੱਜ ਜਿਹੜਾ ਮਰਜ਼ੀ ਕੋਈ ਆਣ ਕੇ ਵੇਖ ਸਕਦਾ। ਪਰ ਮੈਂ ਫਿਰ ਉਹੀ ਭੋਲੇ ਭਾਲੇ ਲੋਕੋ ਕਬੂਤਰੋ ਤੁਹਾਨੂੰ ਇਹੋ ਹੀ ਕਹਾਂਗਾ ਕਿ ਇੱਕ ਜੰਗ ਹੈਗੀ ਹੈ ਜਿਹੜੀ 20 ਤਰੀਕ ਨੂੰ ਆਉਣੀ ਹੈ। ਜੇ ਪੰਜਾਬ ਜਿੱਤ ਗਿਆ ਇਸ ਜੰਗ ਦੇ ਵਿੱਚੋਂ ਅਤੇ ਪੰਜਾਬ ਨੇ ਹਿੰਦੁਸਤਾਨ ਨੂੰ ਆਜ਼ਾਦੀ ਦਵਾਈ ਹੈ, ਅਤੇ ਪੰਜਾਬ ਹੀ ਹਿੰਦੁਸਤਾਨ ਨੂੰ ਹੁਣ ਵੀ ਟੌਪ ਦਾ ਬਾਹਰਲੇ ਦੇਸ਼ਾਂ ਵਰਗਾ, ਇੰਗਲੈਂਡ, ਅਮੈਰੀਕਾ ਅਤੇ ਕਨੇਡਾ ਵਰਗਾ ਬਣਾਏਗਾ, ਜਿੱਥੇ ਸਾਡੇ ਬੱਚੇ ਜਾ ਕੇ ਆਪਣੇ ਆਪ ਨੂੰ ਮਹਿਫੂਜ਼ ਸਮਝਦੇ ਨੇ। ਜਿਹੜੇ ਕੰਮ ਕਰਨ ਵਾਲੇ ਸੀ ਉਹ ਦੇਸ਼ 'ਚ ਨਹੀਂ ਹੋਏ, ਅਤੇ ਜਿਹੜੇ ਆਪਾਂ ਚਾਹੀਦੇ ਸੀ ਉਹ ਸਾਨੂੰ ਮਿਲਣਗੇ ਤਦ ਹੀ ਜੇ ਆਪਾਂ ਇਕੱਠੇ ਹੋ ਕੇ ਇੱਕ ਆਜ਼ਾਦੀ ਦੀ ਲੜਾਈ ਜਿਹੜੀ 20 ਤਰੀਕ ਨੂੰ 2022 'ਚ ਆਉਣ ਵਾਲੀ ਹੈ ਉਹਨੂੰ ਬੜੇ ਸੋਹਣੇ ਤਰੀਕੇ ਨਾਲ ਲੜਾਂਗੇ, ਇਕੱਠੇ ਹੋ ਕੇ ਲੜਾਂਗੇ। 90% ਲੋਕ, 10% ਜਿੱਧਰ ਜਾਂਦੇ ਉਹਨਾਂ ਨੂੰ ਜਾਣ ਦਿਓ, ਕਿਉਂਕਿ ਉਹ ਸ਼ੁਰੂ ਤੋਂ ਹਜ਼ਾਰਾਂ ਸਾਲਾਂ ਤੋਂ ਹੀ ਇਹੋ ਹੀ ਕਰਦੇ ਆਏ ਨੇ। ਮੈਂ ਉਹਨਾਂ ਦੇ ਨਾਂ ਨਹੀਂ ਗਿਣਾਉਣਾ ਚਾਹੁੰਦਾ, ਤੁਸੀਂ ਖੁਦ ਸੋਚ ਕੇ ਦੇਖ ਲੈਣਾ, ਪਰ ਅਸੀਂ 90% ਲੋਕਾਂ ਨੇ ਜਿਹੜੇ ਮਿਡਲ ਕਲਾਸ ਅਤੇ ਗਰੀਬ ਨੇ ਉਹਨਾਂ ਨੇ ਇਕੱਠੇ ਹੋ ਕੇ ਇਹ ਲੜਾਈ ਲੜਨੀ ਆ। ਜੇ ਇਹ ਲੜਾਈ ਹਾਰ ਗਈ ਤਾਂ ਇੱਕ ਨਸਲ ਜਿਹੜੀ ਸਾਡੀ ਵਾਲੀ ਤਾਂ ਖਤਮ ਹੋ ਗਈ, ਅਤੇ ਸਾਡੇ ਆਉਣ ਵਾਲੇ ਬੱਚਿਆਂ ਦੀ ਵੀ ਖਤਮ ਹੋ ਗਈ। ਜੇ ਉਹਨਾਂ ਦੇ ਬੱਚੇ ਆ ਉਹ ਫਿਰ ਮੇਰਾ ਨਹੀਂ ਖਿਆਲ ਕਿ ਉਹ ਵੀ ਉੱਠ ਸਕਣ, ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਲੜਾਈਆਂ ਲੜਨੀਆਂ ਪੈਣਗੀਆਂ, ਇਸ ਤਰ੍ਹਾਂ ਹੀ ਬੋਲਣਾ ਪਏਗਾ। ਮਿਹਰਬਾਨੀ, ਮੇਰੀ ਗੱਲ ਜੇ ਨਹੀਂ ਵੀ ਸਮਝ ਆਈ ਤਾਂ ਕਿਰਪਿਆ ਸ਼ਮਾ ਕਰ ਦੇਣਾ, ਜੇ ਸਮਝ ਆ ਗਈ ਤਾਂ ਕਿਰਪਿਆ ਜੇ ਹੋ ਸਕੇ ਇਹਦੇ 'ਚ ਕੋਈ ਚੰਗੀ ਗੱਲ ਤੁਹਾਨੂੰ ਨਜ਼ਰ ਆਈ ਹੋਵੇ ਤਾਂ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕਰਨਾ, ਕਿ ਅਸੀਂ ਇਹ ਲੜਾਈ ਜਿੱਤ ਸਕੀਏ ਆਪਣੀ ਆਜ਼ਾਦੀ ਦੀ। ਮਿਹਰਬਾਨੀ।